यह प्राचीन गौशाला 125 साल पुरानी गौशाला, लगभग 125 साल पुरानी गौशाला है। यह 10-12 साल 15 साल पहला मन विचार आया या दानिया ने सानू दानिया ने आके प्रमोट किया कि तुसी कोई ना कोई कबूतर खाना चाहते। इसको पंखा लग गया है, बंदा कोई लाके दे गया दसिया दानी सज्जन, ये पंखा लग गया है, एक कल आया जी, इसका इलाज चल रहा है। इसको मेडिसिन ये अमोक्सिलिन डीटी चल रही है 14 हिस्सा, साथ में पैरासिटामोल का 14 हिस्सा। आज 10-12 साल तो हजारा कबूतर डेली आते हैं, नहाते हैं हजारा कबूतर सुबह दानी सवेरे 4 बजे, सवेरे 6 बजे गेट खुलता वा, गेट 6 बजे खुल के शामी 7 बजे तक खुला रहा, हजारा दानी आते हैं, हजारा दानी पा के जाते हैं। इतने लगभग 20-30 हजार का दाना डेली ही कबूतर। कबूतर का बच्चा ही है जी, ये 5 दिन का आया, कहीं गिर गया शटर के नीचे, वो ऊपर से गया, वो बंदा रख नहीं पाया, इतने लाके ये सरे लायक ही चले गया। 5 दिन का बच्चा, 5 दिन का बच्चा है कबूतर का, जो कि इतने पहुंचे है, इलाज जरा किस तरह चल। बिल्कुल अपन करना ही चाहिए, देखो इन्हों का अपा नहीं करा तो हूँ कौन करूंगा, ठीक है ना। तो आप मतलब रेगुलर आते थे, हूँ जिमें गुड़िया भी छोटी लैके आए हैं, तो बच्चे भी नाले पता लगता है, ठीक है ना। बिल्कुल सेफ है जी, इतने साडे अपने सिक्योरिटी गार्ड भी रखे हुए। फर्दर वो मैं थोड़ी मेन गल दसदा, अगर कोई पक्षी बाजार में 2-3 बजे तो मैं भी किया है, अगर कोई पक्षी बाजार में गिर गया, बच्चा ज कबूतर फटड़ हो गया, बीमार हो गया, मैं चक के आप ले आया, आप भी कुछ भी पता कर सकते हो तो डॉक्टर को इतने छड़ जाओ, और इन्नी केयर डॉक्टर जी ने इंसान की कीती जाती उदा केयर की जाती है। दिया भी लगता है तो वैसे भी जो जिनी सेवा होंगी कर दी है। चैनल वेख रहे सारे दर्शकों का स्वागत है, तो अज तुहानू एक अजिही जगह लैके आए हैं। खैर तस्वीरां सब तो पहला तुहानू दिखा दें, तस्वीरां तुसी देख सकते हो, अनगिनत गिनती दे विच जिहड़े कि कबूतर इत्थे मौजूद ने, खा रहे ने, पानी पी रहे ने, नहा रहे ने और बहुत ही खुश इत्थे नज़र आ रहे ने। सो बिल्कुल दूरों दूरों जो कबूतर ने इत्थे पहुँचते ने, किहड़ी जगह ते असीं मौजूद हैगे ते सब तो पहला दस दईए कि डिवीजन नंबर 3 है, पुरानी जो प्राचीन गऊशाला है उत्थे इह कबूतर खाना बनाया गया है। तकरीबन 10-12 सालों तो ये सेवा जी है कबूतरा की इस तरह जा रही है, शहर के लोग दूरों दूरों इतने पहुँचते हैं, सवेर का टाइम होए, शाम का टाइम होए, बल्कि दिन भर आना लोगों का जारी रहता है, मौसम की परवाह नहीं है, ठंड होए, गर्मी होए, लोगों का इतने आना निरंतर जारी रहता है। तो इन्हों की जी सेवा है वह की जाती है, इन्ना ही नहीं इस तो अलावा भी इन्होंने कबूतर के लिए इतने देखभाल के लिए होर भी इंतजाम किए गए हैं, जो अगे तुम दसागे। फिलहाल कमेटी मैंबरस गऊशाला तो मेरे नाल मौजूद ने, उन्होंने गलबात करते हैं। तो सर सब तो पहले सूँ दसो, जिदा 10-12 सालों तो ये सेवा इदा चल रही है, शुरुआत किस तरह हुई सी, वो किदा की शुरुआत से, स्टार्टिंग दे विच की इदा दा स्ट्रक्चर सीगा, किस तरह शुरुआत हुई? इदा जी, ये प्राचीन गौशाला 125 साल पुरानी गौशाला, लगभग 125 साल पुरानी गौशाला है। ये 10-12 साल 15 साल पहला मन विचार आया या दानिया ने सानू दानिया ने आके प्रमोट किया कि तुसी कोई ना कोई कबूतर खाना चालू करो, क्योंकि अगे बिल्लियां कबूतर खा जांदियां करके, फिर सारे मैंबरां ने, प्रधान जी ने, सारे ने उपराला किया, जनरल सैकटरी ने उपराला किया कि आप कबूतर खाना बनाइए। असी काफ़ी जगह देखने जाते रहे हैं, पर ऐ जहाँ सानू कोई कबूतर खाना नहीं मिले, फिर असी इहदी शुरुआत की। अज 10-12 साल तो हजारा कबूतर डेली आते हैं, नहाते हैं हजारा कबूतर सुबह दानी, सवेरे 4 बजे, सवेरे 6 बजे गेट खुलता वा, गेट 6 बजे खुल के शामी 7 बजे तक खुला रहा, हजारा दानी आते हैं, हजारा दानी पा के जाते हैं। इतने लगभग 20-30 हजार का दाना डेली ही कबूतर नूं पैंदा वा। सुरक्षा की गल कर लिए सर, सुरक्षा के पक्षों किवें देखते हो, क्योंकि केज तो बनाए गए ने, सुरक्षा के पक्षों किन्ना क एडवांसमेंट जारी की? इतने बिल्कुल सेफ है जी, इतने साडे अपने सिक्योरिटी गार्ड भी रखे हुए हैं। फर्दर वो मैं थोड़ी मेन गल दसदा, अगर कोई पक्षी बाजार में 2-3 बजे तो मैं भी किया है, अगर कोई पक्षी बाजार में गिर गया, बच्चा ज कबूतर फटड़ हो गया, बीमार हो गया, मैं चक के आप ले आया, आप तो कुछ भी पता कर सकते हो तो डॉक्टर को इतने छड़ जाओ, और इन्नी केयर डॉक्टर जी ने इंसान की कीती जाती उदा केयर की जाती। हाँ,
ਜਿੱਦਾਂ ਅਸੀਂ ਦੇਖਦੇ ਕਿ ਨੋਰਮਲੀ ਜਿਵੇਂ ਲੋਹੜੀ ਦੇ ਮੌਕੇ ਚਾਈਨਾ ਡੋਰ ਕਰਕੇ ਬੜੀ ਜ਼ਖਮੀ ਜਿਹੜੇ ਕਿ ਪਿਜਨਸ ਜਾਂ ਕਬੂਤਰ ਜਾਂ ਪੰਛੀ ਹੁੰਦੇ ਨੇ ਅਤੇ ਉਹਨਾਂ ਦਾ ਸਭ ਦਾ ਇਲਾਜ ਫਿਰ ਇੱਥੇ ਕੀਤਾ? ਬਿਲਕੁਲ ਪ੍ਰੋਪਰ ਉਹਦਾ ਇਲਾਜ ਹੁੰਦਾ ਵਾ। ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਉਹਨਾਂ ਲੱਤਾਂ ਕੱਟੀ ਜਾਂਦੀਆਂ, ਪਰ ਕੱਟੇ ਜਾਂਦੇ ਆ। ਉਹ ਸਾਡੇ ਜਿਹੜੇ ਉਹਦੇ ਇੰਪਲਾਈਜ਼ ਜਾਂ ਡਾਕਟਰ ਰੱਖੇ ਹੋਏ ਆ ਉਹ ਪੂਰਾ 100% ਦਿਲ ਦੇ ਨਾਲ ਇਲਾਜ ਕਰਦੇ। ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ, ਕਿਉਂਕਿ ਇੱਥੇ ਦੇਖ ਸਕਦੇ ਹਾਂ ਅਸੀਂ ਅਲੱਗ ਅਲੱਗ ਜਿਵੇਂ ਕੇਜ ਬਣਾਏ ਗਏ, ਇੱਕ ਵਾਰਡ ਦੇ ਫਾਰਮ 'ਚ ਦਿੱਤੇ? ਹਾਂਜੀ, ਜਿਵੇਂ ਹਸਪਤਾਲਾਂ ਦੇ ਵਿੱਚ ਆਈ ਸੀ ਯੂ ਵਾਰਡ ਬਣੇ ਆ, ਜਿਨ੍ਹਾਂ ਦੀ ਜ਼ਿਆਦਾ ਤਬੀਅਤ ਖਰਾਬ ਆ ਉਹਨਾਂ ਨੂੰ ਆਈ ਸੀ ਯੂ ਵਾਰਡ ਦੇ ਵਿੱਚ, ਫਿਰ ਰਿਕਵਰੀ ਰੂਮ ਬਣਿਆ ਵਾ, ਉਸ ਤੋਂ ਬਾਅਦ ਜਨਰਲ ਵਾਰਡ ਬਣਿਆ ਵਾ। ਜਨਰਲ ਵਾਰਡ ਤੋਂ ਬਾਅਦ ਜਦੋਂ ਇਹ ਠੀਕ ਹੋ ਜਾਂਦੇ ਆ ਫਿਰ ਇਹਨਾਂ ਨੂੰ ਉਰੇ ਛੱਡ ਦਿੰਦੇ ਆ। ਇੱਥੇ ਛੱਡ ਦਿੰਦੇ ਜੀ, ਜਿਹਦੀ ਮਰਜ਼ੀ ਉੜਨੇ ਉੜ ਜਾਵੇ, ਨਹੀਂ ਜਾਣਾ ਨਾ ਜਾਵੇ ਇੱਥੇ ਜੀ। ਹਾਂ, ਅਤੇ ਜੇਕਰ ਆਪਾਂ ਗੱਲ ਕਰੀਏ ਕਿ ਲੋਕ ਜਿਹੜੇ ਕਿ ਅਸੀਂ ਦੇਖ ਰਹੇ ਹਾਂ ਸ਼ੂਟ ਕਰਦੇ ਕਿ ਲੋਕਾਂ ਦਾ ਆਉਣਾ ਲਗਾਤਾਰ ਜਾਰੀ ਹੈਗਾ, ਅਤੇ ਇਹ ਠੰਡ ਮੌਸਮ ਵੀ ਦੇਖੀ ਜਾਂਦੀ, ਸਰਦੀ ਗਰਮੀ ਕਿ ਆਉਣਾ ਲਗਾਤਾਰ ਜਾਰੀ? ਇਹਨਾਂ ਨੂੰ ਕੋਈ ਇੱਥੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਇਹਨਾਂ ਕਬੂਤ ਜਾਨਵਰਾਂ ਨੂੰ ਪੰਛੀਆਂ ਨੂੰ ਫਰਕ ਹੈ ਜੀ। ਇਹ ਲਗਾਤਾਰ ਇਹ ਵੀ ਆਉਂਦੇ ਆ ਅਤੇ ਲੋਕ ਬਹੁਤ ਸੇਵਾ ਕਰਦੇ ਇੱਥੇ ਆ ਕੇ ਜੀ। ਹਾਂਜੀ, ਪੂਰਾ ਇੰਟਰਟੇਨਮੈਂਟ, ਬੱਚੇ ਬਜ਼ੁਰਗ ਪੂਰਾ ਇੰਟਰਟੇਨਮੈਂਟ ਕਰਦੇ ਆ। ਤੇ ਕਿਹੜੇ ਕਿਹੜੇ ਖਾਣੇ ਦੀ ਆਪਾਂ ਜੇ ਗੱਲ ਕਰੀਏ, ਕਿਉਂਕਿ ਮੱਕੀ ਦੇਖ ਸਕਦੇ ਹਾਂ, ਬਾਜਰਾ ਦੇਖ ਸਕਦੇ ਹਾਂ, ਹੋਰ ਕੀ ਕੀ ਪਾਇਆ? ਮੂੰਗੀ, ਸਾਬਤ ਮੂੰਗੀ ਪੈਂਦੀ ਆ, ਮੂੰਗੀ ਪੈਂਦੀ ਆ, ਮੱਕੀ ਪੈਂਦੀ ਆ ਇਹਦੇ 'ਚ, ਅਤੇ 5-6 ਤਰ੍ਹਾਂ ਦਾ ਲੋਕ ਘਰਾਂ ਦੇ ਵਿੱਚੋਂ ਰੋਟੀਆਂ ਨੂੰ ਕੱਟ ਕੇ ਲਿਆ ਕੇ ਇਹਨਾਂ ਨੂੰ ਪਾ ਕੇ ਜਾਂਦੇ ਆ। ਹਾਂਜੀ ਹਾਂਜੀ, ਇਹੀ ਮਤਲਬ ਹਰ ਤਰ੍ਹਾਂ ਦਾ ਦਾਣਾ ਬਾਜਰਾ ਪਾਉਂਦੇ ਆ ਜੀ ਲੋਕ, ਮਤਲਬ ਫਿਰ ਸੀਜ਼ਨ ਦੇ ਮੁਤਾਬਕ ਕਹਿੰਦੇ ਕੋਈ ਬਾਜਰਾ ਪਾਓ, ਜਿਸ ਤਰ੍ਹਾਂ ਵੀ ਕੋਈ ਹੋਰ ਮੱਕੀ ਦਾ ਦਾਣਾ ਪਾ ਦਿੱਤਾ ਜੀ। ਆ ਕਬੂਤਰਾਂ ਦੇ ਸਾਰੇ ਖੁੱਡੇ ਬਣੇ ਹੋਏ ਆ, ਰਾਤ ਨੂੰ ਸਰਦੀਆਂ ਨੇ ਕਬੂਤਰ ਖੁੱਡਿਆਂ ਦੇ ਵਿੱਚ ਚੱਲ ਜਾਂਦੇ ਆ, ਜਿਹੜੇ ਉੱਡ ਕੇ ਚੱਲ ਜਾਂਦੇ ਆਪਣੇ ਘਰਾਂ 'ਚ ਆਪਣੇ ਘਰਾਂ 'ਚ ਚੱਲ ਜਾਂਦੇ, ਬਾਕੀ ਉਰੇ ਖੁੱਡਿਆਂ 'ਚ ਰਹਿ ਜਾਂਦੇ। ਤਾਂ ਬਿਲਕੁਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਬਹੁਤ ਹੀ ਲੱਗ ਰਿਹਾ ਜਿਵੇਂ ਕਿ ਆਪਣੇ ਇੱਥੇ ਇੰਜੋਏ ਕਰ ਰਹੇ ਨੇ, ਇੱਕ ਤਰ੍ਹਾਂ ਤੋਂ ਕਹਿ ਸਕਦੇ ਇਹਨਾਂ ਦਾ ਪਰਿਵਾਰ ਬਣ ਚੁੱਕਾ। ਪਰਿਵਾਰ ਬਣ ਗਿਆ, ਬਿਲਕੁਲ ਪਰਿਵਾਰ ਆ ਜੀ ਇਹ। ਤਾਂ ਬਿਲਕੁਲ ਇੱਥੇ ਜੋ ਕਿ ਜਿਵੇਂ ਸਰ ਨੇ ਦੱਸਿਆ ਕਿ ਇੰਜਰਡ ਪੰਛੀਆਂ ਦੇ ਜ਼ਰੀਏ ਕੇਅਰ ਵੀ ਕੀਤੀ ਜਾਂਦੀ ਹੈ, ਅਤੇ ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ, ਹੋਸਪਿਟਲ ਬਣਾਇਆ ਗਿਆ ਜਿੱਦਾਂ ਵਾਰਡ ਵਾਈਜ਼ ਦੱਸਿਆ, ਇਸੇ ਜੋ ਵਾਰਡ ਹੈ ਜਨਰਲ ਵਾਰਡ ਹੈ, ਤਾਂ ਉੱਧਰ ਵੀ ਜਾਂਦੇ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਇੰਜਰਡ ਪੰਛੀ ਹੈ ਜੋ ਪਿਜਨਸ ਨੇ ਉਹਨਾਂ ਦੀ ਕੇਅਰ ਕੀਤੀ ਜਾਂਦੀ। ਤੁਹਾਨੂੰ ਲੈ ਕੇ ਆ ਚੁੱਕੇ ਹਾਂ ਹੋਸਪਿਟਲ ਵਾਲੀ ਸਾਈਡ ਜਿੱਥੇ ਕਿ ਇੰਜਰਡ ਪਿਜਨਸ ਦਾ ਇਲਾਜ ਚੱਲਦਾ, ਤਾਂ ਸਾਨੂੰ ਦੱਸੋ ਇਹਦੇ ਇਹਨੂੰ ਕੀ ਪ੍ਰੋਬਲਮ ਆਈ? ਇਹ ਜੀ ਇਸ ਕੋ ਪੰਖਾ ਲੱਗ ਗਿਆ ਹੈ, ਬੰਦਾ ਕੋਈ ਲਾ ਕੇ ਦੇ ਗਿਆ, ਦੱਸਿਆ ਦਾਨੀ ਸੱਜਣ, ਇਹ ਪੰਖਾ ਲੱਗ ਗਿਆ ਹੈ, ਇਹ ਕੱਲ੍ਹ ਆਇਆ ਸੀਗਾ, ਇਸਕਾ ਇਲਾਜ ਚੱਲ ਰਿਹਾ ਜੀ। ਇਸਕੋ ਮੈਡੀਸਨ ਇਹ ਅਮੋਕਸਲਿਨ ਡੀ ਟੀ ਚੱਲ ਰਹੀ ਹੈ, ਚੌਥਾ ਹਿੱਸਾ, ਸਾਥ ਮੇ ਪੈਰਾਸੀਟਾਮੋਲ ਕਾ ਚੌਥਾ ਹਿੱਸਾ ਚੱਲ ਰਿਹਾ ਹੈ, ਸਾਥ ਮੇ ਰੂਬੀਫੋਲ ਚੱਲ ਰਹੀ ਹੈ, ਉਸਕੀ ਯਾਨੀ ਕਿ 1/2। ਪਹਿਲਾਂ ਤੁਸੀਂ ਦਾਣਾ ਖਿਲਾ? ਹਾਂ, ਦਾਣਾ ਖਿਲਾ ਕੇ ਫਿਰ ਦਵਾਈ ਦੇਣੀ ਹੈ ਇਸਕੋ। ਠੀਕ ਹੈ, ਇਹ ਸਾਰੇ ਲੈ ਗਏ, ਬੀਚ ਮੇ ਓ ਆਰ ਐਸ ਹੈ, ਇਸਮੇ ਜੋ ਪੰਛੀ ਨਹੀਂ ਖਾ ਪੀ ਸਕਤੇ ਹੈ ਉਨਕੋ ਓ ਰਸ ਪਿਲਾਇਆ ਜਾਤਾ ਹੈ। ਤੋ ਇਹ ਜੋ ਸੈਰਾਲੈਕ ਹੈ, ਓ ਆਰ ਐੱਸ ਹੈ ਜਾਂ ਮੈਡੀਸਿਨ ਆਪਾਂ ਦੇਖ ਸਕਦੇ ਕਾਫੀ ਪਈਆਂ, ਇਹ ਸਾਰਾ ਕੁਝ ਡਾਕਟਰ ਦੇ ਪ੍ਰਿਸਕ੍ਰਿਪਸ਼ਨ ਦੇ? ਹਾਂ, ਡਾਕਟਰ ਕੇ ਨੌਲੇਜ ਮੇ ਸਾਰਾ ਕੁਝ ਆ ਜਾਂਦਾ, ਨਿਗਰਾਨੀ ਮੇ ਡਾਕਟਰ ਕੇ। ਹਾਂਜੀ ਹਾਂਜੀ, ਗੌਸ਼ਾਲਾ ਕੇ ਆਪਣੇ ਡਾਕਟਰਸ ਯਹਾਂ ਪੇ ਅਸਾਈਨ? ਹਾਂਜੀ ਹਾਂਜੀ। ਅੱਛਾ, ਤੋ ਅਭੀ ਇਸਕੋ ਕਿੰਨਾ ਟਾਈਮ ਲੱਗੇਗਾ ਇਲਾਜ ਕੇ ਲਈ? ਇਸਕੋ ਬਸ ਇੱਕ ਹਫ਼ਤਾ ਲੱਗੇਗਾ, ਜ਼ਖਮ ਸੂਕ ਹੋ ਜਾਏਗਾ, ਸਹੀ ਹੋ ਜਾਏਗਾ, ਫਿਰ ਇਸਕੋ ਰਿਲੀਜ਼ ਕਰ ਦਿਆ ਜਾਏਗਾ, ਛੋੜ ਦਿਆ ਜਾਏਗਾ। ਅੱਛਾ, ਫਿਰ ਇਹ ਆਪਣਾ ਉੜ ਸਕੇਗਾ? ਹਾਂਜੀ, ਉੜ ਸਕੇਗਾ ਜੀ। ਸੋ ਬਿਲਕੁਲ ਤੁਸੀਂ ਇੱਦਾਂ ਦੇਖ ਸਕਦੇ ਹੋ ਕਿ ਪ੍ਰੋਪਰ ਦਾਣੇ ਚਨੇ ਹੈ, ਦਾਲ ਹੈ, ਬਾਜਰਾ ਹੈ ਜੋ ਖਿਲਾਇਆ ਜਾ ਰਿਹਾ, ਸੈਰਾਲੈਕ ਓ ਆਰ ਐੱਸ ਬਣਾਇਆ ਗਿਆ ਹੈ, ਔਰ ਪ੍ਰੋਪਰ ਦਵਾਈਆਂ ਇੱਥੇ ਮੌਜੂਦ ਨੇ ਇਹਨਾਂ ਦੇ ਇਲਾਜ ਦੇ ਲਈ ਜੋ ਵੀ ਰਿਕੁਆਇਰਡ ਹੁੰਦੀਆਂ ਨੇ। ਸੋ ਹਰ ਤਰ੍ਹਾਂ ਦਾ ਇਲਾਜ ਜਿਹੜਾ ਕਿ ਇੱਥੇ ਦੇਖ ਸਕਦੇ ਹੋ। ਸੋ ਇੱਕ ਵੱਡੇ ਤੁਹਾਨੂੰ ਚੀਜ਼ ਦਿਖਾ ਰਹੇ ਹਾਂ ਕਿ 5 ਦਿਨਾਂ ਦਾ, ਇਹ ਭਈਆ ਇਹ ਕਿਆ ਚੀਜ਼? ਇਹ ਕਬੂਤਰ ਕਾ ਬੱਚਾ ਹੀ ਹੈ ਜੀ, ਇਹ 5 ਦਿਨ ਕਾ ਹੈ, ਕਹੀਂ ਗਿਰ ਗਿਆ ਸਟਰ ਕੇ ਨੀਚੇ, ਉਹ ਉੱਪਰ ਸੀਗਾ, ਉਹ ਬੰਦਾ ਰੱਖ ਨਹੀਂ ਪਾਇਆ, ਇੱਥੇ ਲਾ ਕੇ ਇਹ ਸਾਰੇ ਲਾਇਕ ਹੀ ਚਲੇਗਾ। 5 ਦਿਨ ਦਾ ਬੱਚਾ ਹੈ ਕਬੂਤਰ ਦਾ ਜੋ ਕਿ ਇੱਥੇ ਪਹੁੰਚਿਆ ਹੈ, ਇਲਾਜ ਜਿਹੜਾ ਕਿ ਇਸਦਾ ਚੱਲ ਰਿਹਾ। ਤੋ ਕਿੰਨੀ ਦੇਰ ਮੈਂ ਭਈਆ ਲੱਗਦਾ ਹੈ, ਕਿੰਨੇ ਦਿਨੋਂ ਮੈਂ ਇਹ ਠੀਕ ਹੋ ਜਾਏ? ਇਹ ਕਮ ਸੇ ਕਮ ਇਸਕੋ 20 ਦਿਨ ਲਗੇਗੇ ਸਹੀ ਹੋਣੇ ਮੇਂ, ਫਿਰ ਆਪਣੇ ਆਪ ਖਾਏਗਾ। ਸੋ ਬਿਲਕੁਲ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਜਿਹੜੀ ਸੇਵਾ ਹੈ ਬੇਜ਼ੁਬਾਨਾਂ ਦੀ ਇੱਥੇ ਕੀਤੀ ਜਾ ਰਹੀ ਹੈ, ਪ੍ਰੋਪਰ ਦਿਲ ਦੇ ਨਾਲ ਕੀਤੀ ਜਾ ਰਹੀ ਹੈ, ਸ਼ਿੱਦਤ ਨਾਲ ਕੀਤੀ ਜਾ ਰਹੀ ਹੈ। ਦਾਣਾ ਪਾਣੀ ਦੀ ਜ਼ਿੰਮੇਦਾਰੀ ਵੀ ਗਊਸ਼ਾਲਾ ਦੇ ਵੱਲੋਂ ਚੱਕੀ ਗਈ, ਔਰ ਲੋਕ ਜਿਹੜੇ ਨੇ ਵੱਧ ਚੜ ਕੇ ਬਲਕਿ ਆਪਣਾ ਯੋਗਦਾਨ ਜਿਹੜਾ ਪਾ ਰਹੇ ਨੇ, ਖੁਸ਼ੀ ਦੇ ਲਈ ਪਾ ਰਹੇ ਨੇ, ਤਾਂ ਕਿ ਇਹਨਾਂ ਬੇਸਹਾਰਾ ਦੇ ਬੇਜ਼ੁਬਾਨਾਂ ਦੀ ਜਿਹੜੀ ਕਿ ਖਾਣ ਪੀਣ ਦੀ, ਦਾਣਾ ਪਾਣੀ ਦੀ ਸੇਵਾ ਜਿਹੜੀ ਕਿ ਨਿਰੰਤਰ ਜਾ ਰਹੀ ਹੈ। ਤਾਂ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਵਾਰਡ ਜਿਹੜੇ ਕਿ ਬਣਾਏ ਗਏ ਨੇ। ਸੋ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਗਊਸ਼ਾਲਾ ਡਿਵੀਜ਼ਨ ਨੰਬਰ 3 ਪ੍ਰਾਚੀਨ ਗਊਸ਼ਾਲਾ, 100 ਸਾਲ ਪੁਰਾਣੀ ਇਹ ਗਊਸ਼ਾਲਾ, ਅਤੇ 12 ਸਾਲਾਂ ਤੋਂ ਤਕਰੀਬਨ ਇਹ ਕੰਮ ਜਿਹੜਾ ਬੇਜ਼ੁਬਾਨਾਂ ਦੀ ਸੇਵਾ ਦਾ ਇੰਜ ਜਾ ਰਹੀ ਹੈ। ਸਰ, ਜਦੋਂ ਵੀ ਆਪਾਂ ਕੋਈ ਨਵਾਂ ਕੰਮ ਸ਼ੁਰੂਆਤ ਕਰਦੇ ਤਾਂ ਕੋਈ ਨਾ ਕੋਈ ਚੁਣੌਤੀਆਂ ਜ਼ਰੂਰ ਆਉਂਦੀਆਂ ਨੇ, ਅਤੇ ਜਦੋਂ ਤੁਸੀਂ ਆਹ ਸੈਟਅਪ ਕੀਤਾ ਸੀਗਾ, ਕੀ ਚੈਲੇਂਜਸ ਆਏ? ਜਦੋਂ ਅਸੀਂ ਇਹਦੀ ਸ਼ੁਰੂਆਤ ਕੀਤੀ, ਪਹਿਲੇ 15-20 ਦਿਨ ਇਹਦੇ ਅੰਦਰ ਕਬੂਤਰ ਆਉਂਦੇ ਨਹੀਂ ਸੀਗੇ, ਜਦੋਂ ਕਬੂਤਰ ਨਹੀਂ ਆਉਂਦੇ ਸੀ ਲੋਕ ਸਾਡੇ ਮਗਰ ਪੈਣ ਲੱਗ ਪਏ ਕਿ ਯਾਰ ਤੁਸੀਂ ਲੋਕਾਂ ਦੇ ਪੈਸੇ
उस तो बाद जिमें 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 टाइम पी गया हूँ हूँ सानू लोग ये कहें कि जो काम तुम करता ये कोई भी नहीं कर सकता ये लोग कहें दानी कहें पे है हूँ विश्वास लोगों का गौ इस गौशाला से लोगों का 100% विश्वास बनया हुआ फिर एप्रीशिएशन आने लग जाती काम की फिर सहयोग भी मिलना सहयोग पूरा सहयोग है दानिया के सहयोग तो बिना यह कोई भी धार्मिक संस्थान चल नहीं सकता बहुत दानी अपने दाना पाते जी इतने दाना दानी पाते जा रहे थे आके मतलब कोई इतने प्रॉब्लम नहीं किसी नू, किसी को बंदिश नहीं है जिहड़ा मर्जी किस वेले दाना कोई जिवें बरसात का मौसम घट आए वह दानिया वो सारे को दाना उत्थे पिया वो दाना असी फिर जो बरसात थोड़ी रुकती है फिर असी दाना पा दें बरसात के मौसम कबूतर इतने कबूतर थोड़े जे घट जाते हैं ना कोई अपने घर चले गए खुडिया वड़ गए जो बरसात रुक जाती है फिर साढ़े को जो दानिया का दाना पिया वा वो चक के असी पा दें खास फर्क नहीं जो लौट पवे गौशाला अपने पलों भी पा सकती है पाती भी है कोई दिक्कत नहीं है बिल्कुल इतने कुछ लोग भी मौजूद है उन्होंने भी गलबात करते हैं उन्होंने भी पूछते हैं कि कदों तो आ रहे हैं तो किस तरह उन्होंने लगता है मैम मैं तो मे भी मेरा तो अच्छ बर्थडे है मैं मतलब शुरू तो ही आ रहा है थैंक यू तो कोई पर्टिकुलर जिदा रीजन एस्ट्रोलॉजिकली पा रहे हो कि वैसे वधिया लग वैसे ही वधिया है मतलब बर्थडे है तो वैसे भी असं मतलब आते ही रहते और मोस्ट मतलब कोई भी ओकेजन हो गौशाला वधिया भी लगता है ते वैसे भी जो जिनी सेवा होंदी कर दई दी है कई लोग चीज दे आंदे कि पंडित ने दस दिता तां ओह बाहर आए वैसे भी जदों भी साडा इधर गेड़ा लगता है किते भी आईए जाइए तां किते भी होया ਇਹ ਨਹੀਂ ਵੀ ਇੱਥੇ ਕਿਤੇ ਵੀ ਗੌਸ਼ਾਲਾ ਮਿਲਦੀ ਹੈ ਤਾਂ ਜਾਂਦੇ ਹੀ ਜਾਂਦੇ ਆ ਠੀਕ ਹੈ ਤੇ ਬੱਚਿਆਂ ਨੂੰ ਵੀ ਸਿਖਾ ਰਹੇ ਹੋ ਸਿਖਾ ਰਹੇ ਆ ਹਾਂਜੀ ਆਪਣੇ ਕਲਚਰ ਦਾ ਪਤਾ ਹੋਣਾ ਚਾਹੀਦਾ ਨਾ ਇਹਨਾਂ ਨੂੰ ਵੀ ਔਰ ਸੇਵਾ ਦਾ ਭਾਵ ਵੀ ਇੱਕ ਬੱਚਾ ਚਾਹੁੰਦਾ ਆ ਜਾਂਦਾ ਠੀਕ ਹੈ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸ਼ਿੱਦਤ ਦੇ ਨਾਲ ਬੱਚਿਆਂ ਦੇ ਵੱਲੋਂ ਵੀ ਜੋ ਕਿ ਦਾਣਾ ਇਹਨਾਂ ਬੇਜ਼ੁਬਾਨਾਂ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜੋ ਖੁਸ਼ੀ ਮਿਲਦੀ ਹੈ ਉਸ ਦਾ ਬਿਲਕੁਲ ਕੋਈ ਮੁੱਲ ਨਹੀਂ ਹੁੰਦਾ